सड़क विच आले दो कारां दी जबरदस्त टक्कर हुई है, जिस विच एक लड़की ते बुजुर्ग जो सड़क दे किनारे खड़े सी उन्हां नूं भी दरड़ दित्ता गया है अते ओह भी बुरी तरह नाल जख्मी हस्पताल च सेरे इलाज ने। ये दस्या जा रहा है कि सड़क किनारे खड़ी लड़की ते बुजुर्ग बस दी उड़ीक कर रहे सन, तां इसे दौरान ही दो कारां दी आपसी जबरदस्त टक्कर हुंदी है, जिस विच ये दोनों लड़की ते बुजुर्ग भी दरड़े जांदे ने अते दोनों नूं हस्पताल च भर्ती करवाया गया। इस तों इलावा कार चालका समेत 6 लोग जख्मी होए ने जो हस्पताल दे विच ने, जिन्हां दा इलाज चल रहा है। हालांकि हादसा किस तरह वापिया इसकी कोई जानकारी नहीं सामने आई है, पर यह जरूर है कि दोनों ही कारां दी रफ्तार बेहद तेज सी, क्योंकि तस्वीरां च अंदाजा लग रहा है कि किस तरह भयानक टक्कर हुई है, जबरदस्त टक्कर हुई है, तो रफ्तार जाहिर है कि तेज रही होगी, क्योंकि गड्डियां दोनों ही बुरी तरह नुकसानियां गईयां ने ते गड्डी च सवार लोग भी जख्मी हुए ने। इस तों इलावा सड़क के किनारे एक बुजुर्ग ते लड़की बस दी उड़ीक कर रहे सन, तां उन्हां नूं भी इन्हां कारां ने दरड़ दिता है ते ओह भी दोनों हस्पताल दे विच जेरे इलाज ने। लड़की दी हालत नूं देखदिआं परिवार दे वल्लों कार चालकां दे खिलाफ कार्रवाई दी मांग कीती जा रही है। दस्सिआ जा रिहा है कि इह लड़की अपने कॉलेज नूं जा रही सी, तां बस दा इंतजार कर रही सी, बस दे विच चढ़ना सी तां बुजुर्ग भी बस स्टॉप ते ही खड़ा सी ते गड्डियां दी जदों टक्कर हुंदी है, कारां दी टक्कर हुंदी है ते इह टकरा के बस स्टॉप वल जांदियां ने, तां इत्थे खड़े इक लड़की ते बुजुर्ग नूं भी दरड़ दिंदियां ने। 6 लोग हस्पताल दे विच जख्मी जेरे इलाज ने। उधर पुलिस दे वल्लों भी कारां नूं कब्जे च लै के अग्गे दी कारवाई की जा रही है। यह हादसा रूपनगर दे पट्ठा साहिब चौंक दे विच वापरिया है, जिथे एक लड़की ते बुजुर्ग बस स्टॉप ते खड़े बस दी उड़ीक कर रहे सन, ते इसे दौरान ही दो कारां दी जबरदस्त टक्कर हुंदी है अते एक कारां इन्हां दोनों नूं भी दरड़ दिंदियां ने। फिलहाल पुलिस दे वल्लों मामले दी जांच पड़ताल की जा रही है। मेरी भैण है जी, सिस्टर है मेरी। हां जी, कितने पढ़दी, की उम्र है? पढ़दी 18 साल दी उम्र है जी। गड्डी बस जाने नूं खड़ी थी गड्डी च, ते गड्डी आके सीधी डब्बी उहदे जी आ जी। ते हुण की हालात आ? ज्यादा हालात बुरे है जी उहदे कुड़ी दे जी। ਕੀ ਮੰਗ ਕਰਦੇ ਸੀ? ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਸ ਹੋਰ ਸਾਡੀ ਕੋਈ ਮੰਗ ਨਹੀਂ ਹੈਗੀ ਸਾਨੂੰ ਜੀ। ਸੜਕ ਵਿਚਾਲੇ ਦੋ ਕਾਰਾਂ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਵਿੱਚ ਇੱਕ ਲੜਕੀ ਤੇ ਬਜ਼ੁਰਗ ਜੋ ਸੜਕ ਦੇ ਕਿਨਾਰੇ ਖੜੇ ਸੀ ਉਹਨਾਂ ਨੂੰ ਵੀ ਦਰੜ ਦਿੱਤਾ ਗਿਆ ਹੈ ਅਤੇ ਉਹ ਵੀ ਬੁਰੀ ਤਰ੍ਹਾਂ ਨਾਲ ਜ਼ਖਮੀ ਹਸਪਤਾਲ 'ਚ ਸੇਰੇ ਇਲਾਜ ਨੇ। ਇਹ ਦੱਸਿਆ ਜਾ ਰਿਹਾ ਹੈ ਕਿ ਸੜਕ ਕਿਨਾਰੇ ਖੜੀ ਲੜਕੀ ਤੇ ਬਜ਼ੁਰਗ ਬੱਸ ਦੀ ਉਡੀਕ ਕਰ ਰਹੇ ਸਨ, ਤਾਂ ਇਸੇ ਦੌਰਾਨ ਹੀ ਦੋ ਕਾਰਾਂ ਦੀ ਆਪਸੀ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਵਿੱਚ ਇਹ ਦੋਨੋਂ ਲੜਕੀ ਤੇ ਬਜ਼ੁਰਗ ਵੀ ਦਰੜੇ ਜਾਂਦੇ ਨੇ ਅਤੇ ਦੋਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਇਸ ਤੋਂ ਇਲਾਵਾ ਕਾਰ ਚਾਲਕਾ ਸਮੇਤ 6 ਲੋਕ ਜ਼ਖਮੀ ਹੋਏ ਨੇ ਜੋ ਹਸਪਤਾਲ ਦੇ ਵਿੱਚ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਹਾਦਸਾ ਕਿਸ ਤਰ੍ਹਾਂ ਵਾਪਿਆ ਇਸ ਦੀ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਹੈ, ਪਰ ਇਹ ਜ਼ਰੂਰ ਹੈ ਕਿ ਦੋਨਾਂ ਹੀ ਕਾਰਾਂ ਦੀ ਰਫ਼ਤਾਰ ਬੇਹੱਦ ਤੇਜ਼ ਸੀ, ਕਿਉਂਕਿ ਤਸਵੀਰਾਂ 'ਚ ਅੰਦਾਜ਼ਾ ਲੱਗ ਰਿਹਾ ਹੈ ਕਿ ਕਿਸ ਤਰ੍ਹਾਂ ਭਿਆਨਕ ਟੱਕਰ ਹੋਈ ਹੈ, ਜ਼ਬਰਦਸਤ ਟੱਕਰ ਹੋਈ ਹੈ, ਤਾਂ ਰਫ਼ਤਾਰ ਜ਼ਾਹਿਰ ਹੈ ਕਿ ਤੇਜ਼ ਰਹੀ ਹੋਏਗੀ, ਕਿਉਂਕਿ ਗੱਡੀਆਂ ਦੋਨੋਂ ਹੀ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ ਤੇ ਗੱਡੀ 'ਚ ਸਵਾਰ ਲੋਕ ਵੀ ਜ਼ਖਮੀ ਹੋਏ ਨੇ। ਇਸ ਤੋਂ ਇਲਾਵਾ ਸੜਕ ਦੇ ਕਿਨਾਰੇ ਇੱਕ ਬਜ਼ੁਰਗ ਤੇ ਲੜਕੀ ਬੱਸ ਦੀ ਉਡੀਕ ਕਰ ਰਹੇ ਸਨ, ਤਾਂ ਉਹਨਾਂ ਨੂੰ ਵੀ ਇਹਨਾਂ ਕਾਰਾਂ ਨੇ ਦਰੜ ਦਿੱਤਾ ਹੈ ਤੇ ਉਹ ਵੀ ਦੋਨੋਂ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਲੜਕੀ ਦੀ ਹਾਲਤ ਨੂੰ ਦੇਖਦਿਆਂ ਪਰਿਵਾਰ ਦੇ ਵੱਲੋਂ ਕਾਰ ਚਾਲਕਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਲੜਕੀ ਆਪਣੇ ਕਾਲਜ ਨੂੰ ਜਾ ਰਹੀ ਸੀ, ਤਾਂ ਬੱਸ ਦਾ ਇੰਤਜ਼ਾਰ ਕਰ ਰਹੀ ਸੀ, ਬੱਸ ਦੇ ਵਿੱਚ ਚੜ੍ਹਨਾ ਸੀ ਤਾਂ ਬਜ਼ੁਰਗ ਵੀ ਬੱਸ ਸਟਾਪ ਤੇ ਹੀ ਖੜਾ ਸੀ ਤੇ ਗੱਡੀਆਂ ਦੀ ਜਦੋਂ ਟੱਕਰ ਹੁੰਦੀ ਹੈ, ਕਾਰਾਂ ਦੀ ਟੱਕਰ ਹੁੰਦੀ ਹੈ ਤੇ ਇਹ ਟਕਰਾ ਕੇ ਬੱਸ ਸਟਾਪ ਵੱਲ ਜਾਂਦੀਆਂ ਨੇ, ਤਾਂ ਇੱਥੇ ਖੜੇ ਇੱਕ ਲੜਕੀ ਤੇ ਬਜ਼ੁਰਗ ਨੂੰ ਵੀ ਦਰੜ ਦਿੰਦੀਆਂ ਨੇ। 6 ਲੋਕ ਹਸਪਤਾਲ ਦੇ ਵਿੱਚ ਜ਼ਖਮੀ ਜ਼ੇਰੇ ਇਲਾਜ ਨੇ। ਉਧਰ ਪੁਲਿਸ ਦੇ ਵੱਲੋਂ ਵੀ ਕਾਰਾਂ ਨੂੰ ਕਬਜ਼ੇ 'ਚ ਲੈ ਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਹਾਦਸਾ ਰੂਪਨਗਰ ਦੇ ਪੱਠਾ ਸਾਹਿਬ ਚੌਂਕ ਦੇ ਵਿੱਚ ਵਾਪਰਿਆ ਹੈ, ਜਿੱਥੇ ਇੱਕ ਲੜਕੀ ਤੇ ਬਜ਼ੁਰਗ ਬੱਸ ਸਟਾਪ ਤੇ ਖੜੇ ਬੱਸ ਦੀ ਉਡੀਕ ਕਰ ਰਹੇ ਸਨ, ਤਾਂ ਇਸੇ ਦੌਰਾਨ ਹੀ ਦੋ ਕਾਰਾਂ ਦੀ ਜ਼ਬਰਦਸਤ ਟੱਕਰ ਹੁੰਦੀ ਹੈ ਅਤੇ ਇੱਕ ਕਾਰਾਂ ਇਹਨਾਂ ਦੋਨਾਂ ਨੂੰ ਵੀ ਦਰੜ ਦਿੰਦੀਆਂ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮੇਰੀ ਭੈਣ ਹੈ ਜੀ, ਸਿਸਟਰ ਹੈ ਮੇਰੀ। ਹਾਂਜੀ, ਕਿੱਥੇ ਪੜ੍ਹਦੀ, ਕੀ ਉਮਰ ਹੈ? ਪੜ੍ਹਦੀ 18 ਸਾਲ ਦੀ ਉਮਰ ਹੈ ਜੀ। ਗੱਡੀ ਬੱਸ ਜਾਣੇ ਨੂੰ ਖੜੀ ਦੀ ਗੱਡੀ 'ਚ, ਤੇ ਗੱਡੀ ਆ ਕੇ ਸਿੱਧੀ ਡੱਬੀ ਉਹਦੇ ਜੀ ਅੱਜ। ਤੇ ਹੁਣ ਕੀ ਹਾਲਾਤ ਆ? ਜ਼ਿਆਦਾ ਹਾਲਾਤ ਬੁਰੇ ਆ ਜੀ ਉਹਦੇ ਕੁੜੀ ਦੇ ਜੀ। ਕੀ ਮੰਗ ਕਰਦੇ ਸੀ? ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਸ ਹੋਰ ਸਾਡੀ ਕੋਈ ਮੰਗ ਨਹੀਂ ਹੈ।